रसूल हमजा तो दी रचना मेरा दागिस्तान दा अगला विषय है शमील दी मां दा गीत। गीतां च दो विच्चों कोई इस चीज़ हो सकती है जां तां हासा ते जां हंजू। इस वेले सानू पहाड़ी लोकां नू इन्हां दोहां चों इक दी वी लोड़ नहीं। असीं जंग च रुझे होए हां। साहस नू भावें किन्नियां वी औखियां आजमाइशां विच्चों क्यों ना लंघना पवे उहनूं ना तां शिकवा शिकायत करनी चाहीदी है ते ना ही रोणा धोणा चाहीदा है। दूजे पासे साडे लई खुश होण दी कोई गल नहीं। साडे दिल गम ते दुख दर्द नाल भरे पए ने। कल मैं उहनां जवान लोकां नूं सज़ा दे दित्ती सी जिहड़े मस्जिद कोल नचदे गाउंदे पए सी। उह मूर्ख ने फिर कदी इस तरह वेख्या तां फिर सज़ा देवांगा। जे तुहानूं लोकां नूं कविता चाहीदी है तां कुरान पढ़ो। पैगंबर दीआं रचियां होईआं कवितावां नूं रटो। उहनां दीआं कवितावां तां काबे दे फाटकां उत्ते वी उकरियां होईआं ने। तां इमाम शमील ने इस तरह दागिस्तान च गाउण दी मनाही कर दित्ती। गाउण वाली जनानी नूं झाड़ू नाल कुट्टिया जांदा सी ते मर्द नूं कोरड़िया नाल। हुक्म तां हुक्म है। उन्हां सालां च बहुत सारे गायकां नूं कोरड़े लाए गए पर भला गीतां नूं खामोश हो जाण लई मजबूर किया जा सकता है? गायक नूं चुप रहण लई मजबूर किया जा सकता है पर गीतां नूं कदे नहीं? असीं कबरां उत्ते बहुत सारे पत्थर लगे वेखदे हां, उत्थे लोक दफन हन पर गीतां दीआं कबरां किहने वेखियां? एक कबर दे पत्थर उत्ते मैं पढ़िया मर गया मरदे हन मरनगे। गीत दे बारे कहा जा सकता है नहीं मरिया नहीं मरदा नहीं मरेगा। इस्लामी जिहाद दे उस जमाने च गीतां नाल चाहे किहो जिहा भी वरताओ क्यों ना कीता गया होवे फिर भी वह ना सिर्फ जिउंदे रहे हन साडे वक्तां तक पहुँच गए सगों किस्मत दी हैरानी भरी कमाल वेखो कि उहनां नूं शामील दे गीत कहा जाण लग पिया। हाँ तो शमील दी मां दे गाने दे बारे उन्हां दिनां च दुश्मन दीआं फौजां ने अखुलगो पिंड उत्ते कब्जा कर लिया सी। इस लड़ाई ने अनेकां सूरमियां नूं जन्म दिता पर उस सारे रण खेतरां च ही जूझ मरे। उन्हां जख्मियां ने जिहड़े दुश्मन दे गुलाम नहीं बनना चाहुंदे सन अवार खेतर दी कोयसू नदी च छाल मार के जान दे दित्ती। दुश्मन दे घेरे च आउण वालियां च बच्चियां समेत शामील दी भैण भी सी। इस बहुत ही औखे समय च थकिया हारिया ते जख्मी इमाम शमील अपने जन्म वेले वाले पिंड गीमरी आया। उन्हें अपने मुरीदां नूं घोड़े दीआं लगामां फड़ाईआं ही सन कि उन्हें एक गीत सुनाई दिता। ज़्यादा सही तौर ते कहा जाए तां विरलाप सुनाई दिता। केरो हंजू मनावो सोग सारे पिंड पिंड विच तुसी जा लोको गावो जस तुसी उन्हां सूरियां दा जिन्हां विचों ना कोई रिहा लोको। हुण अखूलगो उत्ते भी वैरियां ने कर लिया ही कब्जा आण उत्थे कोई रिहा ना जीवंदा किते बाकी वार गए ने सब प्राण उत्थे। इस गीत विच अगे उन्हां सारे सूरमियां दे नां गिणाए गए सन जिन्हां ने शहीदी प्राप्त कीती सी। गीत दे रचायतां ने सारियां नूं इह गुजारिश कीती सी कि उह मातमी पोशाक पा लैण। इह वी कहा गया सी कि अजे दुख दे बारे सुण के सारे पहाड़ी चश्मे सुक गए सन। इस गीत अल्लाह कोल अरजोई की गई सी कि वह पहाड़ी लोगों की राखी करे। इमाम शमील नूं शक्ति देवे ते शमील दे 8 साल पुत्र जमालोद्दीन की जान बचाए जिहड़ा पीटर्सबर्ग विच गोरे जार दे कैदियों चों एक सी। शमील एक पत्थर ते बह गया। उन्हें मेहंदी नाल रंगी हुई अपनी संघनी दाढ़ी चुंगलियां पा लईआं। अपने आले दुआले खलोते लोगों नूं तिखी नज़र नाल वेख्या ते फिर एक तो पुछया यूनस इस गीत च किन्नियां पंक्तियां ने? 102 पंक्तियां ने इमाम। एक गीत बनाउण वाले नूं ढूंढो ते 100 कोरड़े मारो। 2 कोरड़े मेरे लिए छड़ दिओ। मुरीद ने फौरन कोरड़ा कढ लिया। किने बनाया है गीत? सब खामोश रहे। मैं पुछना किने बनाया है गीत? इस वेले शामील दी कुबी हुई दुख च डुबी माँ उहदे सामने आ खलोती। उहदे हत्थ च झाड़ू सी। मेरिया पुत्रा इह गीत मैं बनाया। साडे घर च अज सोगे। तूं इह झाड़ू फड़ कि अपना हुक्म पूरा कर। इमाम सोची पै गया। उन्हें माँ के हाथों झाड़ू लै लिया ते कंध का सहारा लै लिया। माँ तू घर चली जा। बेटे वल वेख के वेखदिया होया माँ घर वल तुर पई। ज्यों ही वह गली चो गायब हुई त्यों ही शमील ने तलवार ते कमरबंद ते अपना चेर केस काला सुटिया। माँ को कुटिया नहीं जा सकता। वो कसूर की मैनू वो पुत्र शमील को सज़ा भुगतनी पेगी। लख तक नंगा होकर वह जमीन दे लेट गया। उन्हें अपने मुरीद नूं कहा तू कोरड़ा क्यों छुपा लिया? उन्हूं कढ़ ते जो मैं कहना वह कर। मुरीद दुचिती च पै गया। इमाम ने त्यूड़ियां पा लईआं ते मुरीद दूसरिआं नालों तां
ਇਹ ਜ਼ਿਆਦਾ ਚੰਗੀ ਤਰ੍ਹਾਂ ਜਾਣਦਾ ਸੀ ਕਿ ਇਹਦਾ ਨਤੀਜਾ ਕੀ ਹੋ ਸਕਦਾ ਹੈ। ਮੁਰੀਦ ਆਪਣੇ ਇਮਾਮ ਨੂੰ ਕੋਰੜੇ ਮਾਰਨ ਲੱਗਾ, ਪਰ ਬਹੁਤ ਹੌਲੀ ਹੌਲੀ, ਜਿਵੇਂ ਸਜ਼ਾ ਨਾ ਦੇ ਰਿਹਾ ਹੋਵੇ, ਪੁਚਕਾਰ ਰਿਹਾ ਹੋਵੇ। ਸ਼ਾਮਿਲ ਅਚਾਨਕ ਉੱਠ ਕੇ ਖੜ੍ਹਾ ਹੋ ਗਿਆ ਅਤੇ ਉਹਨੇ ਚੀਖਦਿਆਂ ਹੋਇਆ ਕਿਹਾ, ਮੇਰੇ ਵਾਲੀ ਥਾਂ 'ਤੇ ਪੈ ਜਾ, ਮੇਰੇ ਵਾਲੀ ਥਾਂ 'ਤੇ ਪੈ ਜਾ। ਮੁਰੀਦ ਬੈਂਚ 'ਤੇ ਲੇਟ ਗਿਆ। ਸ਼ਾਮਿਲ ਨੇ ਉਹਦਾ ਕੋਰੜਾ ਲੈ ਕੇ 3 ਵਾਰ ਖੂਬ ਜ਼ੋਰ ਨਾਲ ਵਰਾਇਆ। ਮੁਰੀਦ ਦੀ ਪਿੱਠ ਉੱਤੇ ਲਾਲ ਲਕੀਰਾਂ ਉੱਭਰ ਆਈਆਂ। ਇਉਂ ਮਾਰਨੇ ਚਾਹੀਦੇ ਨੇ ਕੋਰੜੇ, ਸਮਝ ਗਿਆ, ਹੁਣ ਸ਼ੁਰੂ ਕਰ, ਮੁੜ ਕੇ ਚਲਾਕੀ ਕਰਨ ਦੀ ਗੱਲ ਨਾ ਸੋਚੀ। ਮੁਰੀਦ ਜ਼ੋਰ ਜ਼ੋਰ ਨਾਲ ਕੋਰੜੇ ਮਾਰਨ 'ਤੇ ਗਿਣਨ ਲੱਗਾ, 28, 29, ਨਹੀਂ ਅਜੇ ਤਾਂ 28 ਹੋਏ ਨੇ, ਵਿੱਚੋਂ ਛੱਡਣਾ, ਛਾਲਾ ਨਾ ਮਾਰ। ਮੁਰੀਦ ਮੁੜਕੇ ਨਾਲ ਤਰ ਹੋ ਰਿਹਾ ਸੀ ਅਤੇ ਉਹ ਖੱਬੇ ਹੱਥ ਨਾਲ ਉਹਨੂੰ ਪੂੰਝਦਾ ਜਾਂਦਾ ਸੀ। ਇਮਾਮ ਸ਼ਮੀਲ ਦੀ ਪਿੱਠ ਅਜਿਹੀ ਪਹਾੜੀ ਚੋਟੀ ਵਾਂਗ ਲੱਗ ਰਹੀ ਸੀ, ਜਿਸ ਤਰ੍ਹਾਂ ਜਿਸ ਉੱਤੇ ਇੱਕ ਦੂਜੇ ਨੂੰ ਕੱਟਦੇ ਹੋਏ ਅਨੇਕ ਰਾਹ 'ਤੇ ਪਗਡੰਡੀਆਂ ਬਣੀਆਂ ਹੋਣ, ਜਾਂ ਟਿੱਲੇ ਦੀ ਉਸ ਢਾਲ ਜਿਹੀ ਜਿਹਨੂੰ ਘੋੜਿਆਂ ਦੇ ਅਨੇਕ ਝੁੰਡਾਂ ਨੇ ਦਰੜ ਸੁੱਟਿਆ ਹੋਵੇ। ਆਖਿਰ ਇੱਕ ਇਹ ਤਸੀਹਾ ਦੇਣਾ ਬੰਦ ਹੋਇਆ। ਮੁਰੀਦ ਹਾਰਿਆ ਹੋਇਆ ਇੱਕ ਪਾਸੇ ਹੋ ਗਿਆ। ਸ਼ਮੀਲ ਨੇ ਕੱਪੜੇ ਪਾਏ, ਹਥਿਆਰ ਬੰਨ ਲਏ। ਲੋਕਾਂ ਨੂੰ ਸੰਬੋਧਿਤ ਕਰਦਿਆਂ ਉਹਨੇ ਕਿਹਾ, ਪਹਾੜੀ ਲੋਕੋ, ਅਸੀਂ ਲੜਨਾ ਹੈ, ਸਾਡੇ ਕੋਲ ਗੀਤ ਬਣਾਉਣ ਅਤੇ ਉਹਨਾਂ ਨੂੰ ਗਾਉਣ ਅਤੇ ਕਥਾ ਕਹਾਣੀਆਂ ਸੁਣਾਉਣ ਦਾ ਵਕਤ ਨਹੀਂ। ਜ਼ਿਆਦਾ ਚੰਗਾ ਇਹ ਹੋਏਗਾ ਵੀ ਦੁਸ਼ਮਣ ਸਾਡੇ ਬਾਰੇ ਗੀਤ ਗਾਉਣ, ਸਾਡੀਆਂ ਤਲਵਾਰਾਂ ਉਹਨਾਂ ਨੂੰ ਇਹ ਸਿਖਾਉਣਗੀਆਂ, ਅਥਰੂ ਪੂੰਝ ਲਓ ਅਤੇ ਤਲਵਾਰਾਂ ਦੀਆਂ ਧਾਰਾਂ ਤੇਜ਼ ਕਰੋ। ਅਸੀਂ ਅਖੋਲਗੋ ਗੁਆ ਲਿਆ, ਪਰ ਦਾਗਿਸਤਾਨ ਤਾਂ ਅਜੇ ਕਾਇਮ ਹੈ, ਲੜਾਈ ਤਾਂ ਨਹੀਂ ਮੁੱਕੀ। ਉਸ ਦਿਨ ਤੋਂ 25 ਸਾਲ ਬਾਅਦ ਤੱਕ ਦਾਗਿਸਤਾਨ ਦੁਸ਼ਮਣ ਨਾਲ ਲੋਹਾ ਲੈਂਦਾ ਰਿਹਾ, ਉਸ ਵਕਤ ਤੱਕ ਜਦੋਂ ਤੱਕ ਆਖਰੀ ਲੜਾਈ ਖਤਮ ਨਹੀਂ ਹੋ ਗਈ ਅਤੇ ਗੁਨੀਬ ਦੁਸ਼ਮਣ ਦੇ ਹੱਥਾਂ 'ਚ ਨਹੀਂ ਚਲਾ ਗਿਆ। ਗੁਨੀਬ ਦੀ ਲੜਾਈ ਜਿਹੜੀ ਕਈ ਦਿਨਾਂ ਤੱਕ ਜਾਰੀ ਰਹੀ, ਜਦੋਂ ਆਪਣੇ ਪੂਰੇ ਜ਼ੋਰਾਂ 'ਤੇ ਸੀ ਤਾਂ ਇੱਕ ਦਿਨ ਇਮਾਮ ਮਸਜਿਦ 'ਚ ਇਬਾਦਤ ਕਰ ਰਿਹਾ ਸੀ। ਇਹੋ ਜਿਹੀ ਮੁਸੀਬਤ ਦਾਗਿਸਤਾਨ ਨੇ ਪਹਿਲਾਂ ਤਾਂ ਕਦੇ ਨਹੀਂ ਸੀ ਵੇਖੀ। ਸ਼ਾਮਿਲ ਦੀ ਪਹਿਲੀ ਵੱਡੀ ਬੀਵੀ ਨੇ ਕਿਹਾ, ਤੂੰ ਗਲਤ ਕਹਿੰਦੀ ਪਈ ਹੈ, ਪਾਤੀ ਮਾਤ, ਦਾਗਿਸਤਾਨ ਇਸ ਤੋਂ ਪਹਿਲਾਂ ਵੀ ਇੱਕ ਮੁਸੀਬਤ ਵੇਖ ਚੁੱਕਾ ਹੈ। ਉਹ ਕਿਹੜੀ? ਜਦੋਂ ਮੈਂ ਤੇਰੇ ਜੀ ਬੀਵੀ ਦੇ ਹੁੰਦਿਆਂ ਵੀ ਇੱਕ ਹੋਰ ਬੀਵੀ ਬਣਾ ਲਈ ਸੀ, ਯਾਨੀ ਸ਼ੁਆਈ ਨਾਤ ਨਾਲ ਵਿਆਹ ਕਰਵਾ ਲਿਆ ਸੀ। ਸ਼ਮੀਲ ਹੱਸ ਪਿਆ। ਇੱਥੇ ਮਸਜਿਦ 'ਚ ਲੇਟੇ ਹੋਏ ਉਹਦੇ ਜ਼ਖਮੀ ਮੁਰੀਦ ਵੀ ਹੱਸ ਪਏ। ਇੰਝ ਲੱਗਾ ਜਿਵੇਂ ਇਮਾਮ ਨੂੰ ਪਹਿਲੀ ਵਾਰ ਹੱਸਦਿਆਂ ਸੁਣ ਕੇ ਸਾਰਾ ਦਾਗਿਸਤਾਨ ਹੱਸ ਪਿਆ ਹੋਵੇ। ਉਹ ਦਾਗਿਸਤਾਨ ਦੀ ਸਭ ਤੋਂ ਮੁਸ਼ਕਿਲ ਘੜੀ 'ਚ ਹੱਸਿਆ ਸੀ, ਜਦੋਂ ਉਹ ਸਭ ਕੁਝ ਤਬਾਹ ਹੋ ਰਿਹਾ ਸੀ ਜਿਹਦਾ ਉਹਨੇ ਨਿਰਮਾਣ ਕੀਤਾ ਸੀ ਅਤੇ ਜਿਸ ਉੱਤੇ ਉਹਨੂੰ ਮਾਣ ਸੀ। ਉਹ ਆਪਣੇ ਕੈਦੀ ਬਣਾਏ ਜਾਣ ਤੋਂ ਪਹਿਲਾਂ ਹੱਸਿਆ ਸੀ। ਸ਼ਮੀਲ ਅਚਾਨਕ ਖਾਮੋਸ਼ ਅਤੇ ਸੰਜੀਦਾ ਹੋ ਗਿਆ। ਆਪਣੀਆਂ 3 ਬੀਵੀਆਂ ਨੂੰ ਉਹਨੇ ਗੁਰਨੀਬ ਦੇ ਪੱਥਰਾਂ ਉੱਤੇ ਆਪਣੇ ਕੋਲ ਬਿਠਾ ਲਿਆ ਅਤੇ ਉਹਨਾਂ ਨੂੰ ਗੁਜ਼ਾਰਿਸ਼ ਕੀਤੀ, ਮੈਨੂੰ ਉਹ ਗੀਤ ਸੁਣਾਓ ਜਿਹੜਾ ਅੱਲਾ ਨੂੰ ਪਿਆਰੀ ਹੋ ਗਈ ਮੇਰੀ ਮਾਂ ਨੇ ਬਣਾਇਆ ਸੀ। ਪਾਤੀਮਾਤ, ਨਾਪੀ ਸਾਤ, ਸ਼ੁਆਈ ਨਾਤ ਨੇ ਗਾਉਣਾ ਸ਼ੁਰੂ ਕੀਤਾ। ਕੋਰੇ ਹੰਝੂ ਮਨਾਵੋ ਸੋਗ ਸਾਰੇ, ਪਿੰਡ ਪਿੰਡ ਵਿੱਚ ਤੁਸੀਂ ਜਾ ਲੋਕੋ। ਗੀਤ ਦੀਆਂ ਆਖਰੀ ਧੁਨਾਂ ਸ਼ਾਂਤ ਹੋ ਗਈਆਂ ਸਨ। ਅਸਮਾਨ 'ਚ ਚੰਦ ਚਮਕ ਰਿਹਾ ਸੀ। ਇਮਾਮ ਉਦਾਸ ਹੋ ਗਿਆ। ਮੁੜ ਕੇ ਗਾਓ, ਪਾਤੀ ਮਾਤ, ਨਾਪੀ ਸਾਤ ਅਤੇ ਸ਼ੁਆਈ ਨਾਤ ਇਸ ਗੀਤ ਨੂੰ ਫਿਰ ਗਾਉਣ ਲੱਗ ਪਈਆਂ। ਇਸ ਵਾਰ ਇਹ ਗੀਤ ਦੂਰ ਦੂਰ ਤੱਕ ਪਹੁੰਚ ਗਿਆ। ਇਹਨੂੰ ਚਾਨਣੀ 'ਚ ਚਮਕਦੀਆਂ ਅਤੇ ਦੁੱਖ ਵਿੱਚ ਡੁੱਬੀਆਂ ਚਟਾਨਾਂ, ਬੇਦ ਮਜਨੂੰ ਅਤੇ ਗੁਨੀਬ ਦੇ ਚਿਨਾਰਾਂ ਨੇ ਸੁਣਿਆ। ਇਹਨੂੰ 3 ਵਾਰ ਗਾਓ, ਸ਼ਮੀਲ ਨੇ ਉੱਚੀ ਆਵਾਜ਼ 'ਚ ਕਿਹਾ। ਗੀਤ ਦੀਆਂ ਧੁਨਾਂ ਹੋਰ ਅਗਾਂਹ ਪਹੁੰਚ ਗਈਆਂ। ਇਹਨੂੰ ਹੁਣ ਗੁਨੀਬ ਦੇ ਕੋਲ ਸੜ ਰਹੇ ਪਿੰਡਾਂ ਅਤੇ ਦੂਰ ਦੇ ਪਹਾੜਾਂ 'ਚ ਖਾਮੋਸ਼ ਸਾਰੇ ਪਿੰਡ ਅਤੇ ਮਰਹੂਮ ਮੁਰੀਦਾਂ ਨੇ ਆਪਣੀਆਂ ਕਬਰਾਂ 'ਚ ਸੁਣਿਆ। ਪਰ ਇਸ ਸਮੇਂ ਪਹੁ ਫੁੱਟ ਗਈ। ਮੁੜ ਕੇ ਘਮਸਾਣ ਦੀ ਲੜਾਈ ਹੋਣ ਲੱਗ ਪਈ। ਆਖਰੀ ਲੜਾਈ ਜਦੋਂ ਹਥਿਆਰਾਂ ਦਾ ਸ਼ੋਰ ਅਤੇ ਗੂੰਜ ਖਤਮ ਹੋਈ ਤਾਂ ਗੀਤ ਦੀਆਂ ਧੁਨਾਂ ਵੀ ਨਾ ਰਹੀਆਂ। ਇਮਾਮ ਸ਼ਮੀਲ ਸਨਮਾਨਿਤ ਕੈਦੀ ਬਣ ਚੁੱਕਿਆ ਸੀ। ਉਹਦੇ ਅਸਤਰ ਸ਼ਸਤਰ ਅਤੇ ਘੋੜੇ ਮੋੜ ਦਿੱਤੇ ਗਏ ਸਨ। ਉਹਦੀਆਂ ਬੀਵੀਆਂ ਵੀ ਉਹਦੇ ਕੋਲ ਹੀ ਛੱਡ ਦਿੱਤੀਆਂ ਗਈਆਂ ਸਨ, ਪਰ ਉਹਦਾ ਦਾਗਿਸਤਾਨ ਉਹਦੇ ਕੋਲ ਨਹੀਂ ਛੱਡਿਆ ਗਿਆ ਸੀ। ਉਹਨੂੰ ਕਿਤੇ ਦੂਰ ਉੱਤਰ 'ਚ ਲੈ ਗਏ ਸਨ। ਦਾਗਿਸਤਾਨ ਦਾ ਤਾਂ ਇੱਕ ਗੀਤ ਹੀ ਬਾਕੀ ਰਹਿ ਗਿਆ ਸੀ ਜਿਹਨੂੰ ਉਹਦੀ ਬੁੱਢੀ ਮਾਂ ਨੇ ਕਦੇ ਰਚਿਆ ਸੀ। ਸ਼ੁਰੂ 'ਚ ਸਨਮਾਨਿਤ ਕੈਦੀ ਨੂੰ ਉਹਦੀਆਂ 3 ਬੀਵੀਆਂ ਇਹ ਗੀਤ ਸੁਣਾਉਂਦੀਆਂ ਰਹੀਆਂ। ਬਾਅਦ 'ਚ ਨਾਪੀ ਸਾਤ ਅਤੇ ਸ਼ੁਆਈ ਨਾਤ ਰਹਿ ਗਈਆਂ। ਕੁਝ ਹੋਰ ਅਰਸੇ ਮਗਰੋਂ ਦੂਰ ਦੁਰਾਡੇ ਅਰਬ ਰੇਗਿਸਤਾਨ 'ਚ ਆਖਰੀ ਸਾਹ ਲੈਂਦੇ ਹੋਏ ਸ਼ਮੀਲ ਨੂੰ ਉਹਦੀਆਂ ਦੋਹਾਂ ਵੱਡੀਆਂ ਬੀਵੀਆਂ ਤੋਂ ਮਗਰੋਂ ਜਿਉਂਦੀ ਰਹਿ ਗਈ। ਉਹਦੀ ਆਖਰੀ ਬੀਵੀ ਸ਼ੁਆਈ ਨਾਤ ਅਤੇ ਅੰਤਿਮ ਗੀਤ ਸੁਣਾਉਂਦੀ ਰਹੀ। ਜਦੋਂ ਸ਼ੁਆਈ ਨਾਤ ਦੀ ਚਰਚਾ ਚੱਲਦੀ ਤਾਂ ਮੇਰੇ ਪਿਤਾ ਜੀ ਕਹਿੰਦੇ, ਸ਼ਮੀਲ ਦੇ ਘਰ 'ਚੋਂ ਸਭ ਤੋਂ ਜ਼ਿਆਦਾ ਖੂਬਸੂਰਤ ਔਰਤ ਸੀ। ਉਹ ਇਮਾਮ ਦੀ ਆਖਰੀ ਬੀਵੀ ਅਤੇ ਉਹਦਾ ਪਹਿਲਾ ਪਿਆਰ ਸੀ। ਸਾਰੇ ਪਹਾੜੀ ਲੋਕਾਂ ਵਾਂਗ ਇਮਾਮ ਵੀ ਸਾਡੇ ਰਸਮ ਰਿਵਾਜ਼ਾਂ ਦੇ ਮੁਤਾਬਕ ਵਿਆਹ ਕਰਵਾਉਂਦਾ ਸੀ, ਪਰ ਇਹ ਬੀਵੀ ਤਾਂ ਸੰਯੋਗ ਵਸ ਮਿਲਣ ਵਾਲਾ ਤੋਹਫ਼ਾ ਸੀ। ਜਦੋਂ ਸ਼ਮੀਲ ਦੇ ਇੱਕ ਬਹੁਤ ਹੀ ਬਹਾਦਰ ਨਾਇਬ
ਅਖਵੇਰ ਦਿਲ ਮੁਹੰਮਦ ਨੇ ਮਜ਼ਦੂਕ ਉੱਤੇ ਧਾਵਾ ਬੋਲਿਆ ਤਾਂ ਆਰਮੀਨੀ ਸੌਦਾਗਰ ਦੀ ਧੀ ਬਹੁਤ ਹੀ ਖੂਬਸੂਰਤ ਅੰਨਾ ਨੂੰ ਥੋੜਾ ਲਿਆ। ਅੰਨਾ ਦਾ ਵਿਆਹ ਹੋਣ ਤੋਂ ਕੁਝ ਦਿਨ ਪਹਿਲਾਂ ਹੀ ਇਉਂ ਕੀਤਾ ਗਿਆ ਸੀ। ਮੁਰੀਦ ਆਪਣੇ ਇਸ ਸ਼ਿਕਾਰ ਨੂੰ ਲਬਾਦੇ 'ਚ ਵਲੇਟੀ ਹੋਈ ਅੰਨਾ ਨੂੰ ਇਮਾਮ ਦੇ ਮਹਿਲ 'ਚ ਲੈ ਗਿਆ। ਜਦੋਂ ਲਬਾਦਾ ਲਾਇਆ ਗਿਆ ਤਾਂ ਇਮਾਮ ਨੂੰ ਦੋ ਵੱਡੀਆਂ ਵੱਡੀਆਂ ਨੀਲੀਆਂ ਅੱਖਾਂ ਦੇ ਸਿਵਾਏ, ਜਿਨ੍ਹਾਂ ਨੂੰ ਜਾਣੋ ਦਾਗਿਸਤਾਨ ਦੇ ਨੀਲੇ ਆਕਾਸ਼ ਤੋਂ ਬਣਾਇਆ ਗਿਆ ਹੋਵੇ, ਹੋਰ ਕੁਝ ਵੀ ਨਜ਼ਰ ਨਹੀਂ ਸੀ ਆ ਰਿਹਾ। ਇਹ ਅੱਖਾਂ ਕਿਸੇ ਵੀ ਤਰ੍ਹਾਂ ਦੇ ਡਰ ਭੈ ਤੋਂ ਬਿਨਾਂ ਇਮਾਮ ਨੂੰ ਟਿਕਟਿਕੀ ਬੰਨੀ ਵੇਖ ਰਹੀਆਂ ਸਨ। ਉਹ ਪਤਲੇ ਨਰਮ ਚਮੜੇ ਦੇ ਬੂਟ, ਇਮਾਮ ਦੇ ਹਥਿਆਰ, ਉਹਦੀ ਦਾੜੀ ਅੱਖਾਂ ਨੂੰ ਵੇਖ ਰਹੀ ਸੀ। ਆਰਮੀਨੀ ਮੁਟਿਆਰ ਨੇ ਆਪਣੇ ਸਾਹਮਣੇ ਅਜਿਹਾ ਆਦਮੀ ਵੇਖਿਆ ਜਿਹਨੂੰ ਕਿਸੇ ਵੀ ਤਰ੍ਹਾਂ ਜਵਾਨ ਜਾਂ ਸੋਹਣਾ ਨਹੀਂ ਕਿਹਾ ਜਾ ਸਕਦਾ ਸੀ, ਪਰ ਉਹਦੀ ਸ਼ਕਲ ਸੂਰਤ ਵਿੱਚ ਕੁਛ ਇਹੋ ਜਿਹਾ ਤੱਸੀ ਜਿਹੜਾ ਉਹਨੂੰ ਆਪਣੇ ਵੱਲ ਖਿੱਚਦਾ ਸੀ, ਆਕਰਸ਼ਿਤ ਕਰਦਾ ਸੀ। ਉਹਦੀ ਸ਼ਖਸੀਅਤ ਵਿੱਚ ਰੋਬ ਦਾਬ ਦੀ ਸ਼ਕਤੀ ਦੇ ਨਾਲ ਨਾਲ ਕੋਮਲਤਾ ਅਤੇ ਉਦਾਰਤਾ ਦਾ ਵੀ ਅਹਿਸਾਸ ਹੁੰਦਾ ਸੀ। ਇਹਨਾਂ ਦੋਹਾਂ ਦੀਆਂ ਅੱਖਾਂ ਮਿਲੀਆਂ। ਸਖ਼ਤ ਫੌਜੀ ਨੇ ਆਪਣੇ ਦਿਲ 'ਚ ਕੁਝ ਕਮਜ਼ੋਰੀ ਮਹਿਸੂਸ ਕੀਤੀ। ਉਹ ਅਜਿਹੀ ਕਮਜ਼ੋਰੀ ਦਾ ਆਦੀ ਨਹੀਂ ਸੀ, ਇਸ ਲਈ ਡਰ ਗਿਆ। ਉਸੇ ਵਕਤ ਉਹਦੀ ਰੋਹ ਭਰੀ ਆਵਾਜ਼ ਗੂੰਜ ਉੱਠੀ, ਇਸ ਕੁੜੀ ਨੂੰ ਫੌਰਨ ਉੱਥੇ ਛੱਡ ਆਓ ਜਿੱਥੋਂ ਲੈ ਕੇ ਆਏ ਹੋ। ਕਾਹਦੇ ਲਈ ਇਮਾਮ, ਇੰਨੀ ਹੁਸੈਨ ਕੁੜੀ ਹੈ, ਇਹਦੇ 'ਚ ਤਾਂ ਕੋਈ ਕਿਤੇ ਕੋਈ ਕਮੀ ਨਹੀਂ। ਮੈਂ ਜਾਣਨਾ ਵੀ ਕਾਹਦੇ ਲਈ ਇੰਝ ਕਰਨਾ ਚਾਹੀਦਾ। ਤੇਰਾ ਕੰਮ ਤਾਂ ਘੋੜੇ 'ਤੇ ਜੀਨ ਕੱਸਣਾ, ਇਹਨੂੰ ਮੋੜਨ ਬਦਲੇ ਕੀ ਲਿਆ ਜਾਏ? ਬਦਲੇ 'ਚ ਕੁਝ ਵੀ ਲਏ ਬਿਨਾਂ ਮੋੜ ਦਿਓ ਜੀ। ਅਖਵੇਰ ਦਿਲ ਮੁਹੰਮਦ ਨੇ ਬੜੀ ਹੈਰਾਨੀ ਹੋਈ। ਸ਼ਮੀਲ ਨੇ ਬਦਲੇ ਵਿੱਚ ਕੁਝ ਵੀ ਲਏ ਬਿਨਾਂ ਕਦੇ ਕੋਈ ਵੈਰੀ ਰਿਹਾਅ ਨਹੀਂ ਕੀਤਾ ਸੀ, ਪਰ ਉਹ ਇਮਾਮ ਦੇ ਸਾਹਮਣੇ ਇਤਰਾਜ਼ ਕਰਨ ਦੀ ਹਿੰਮਤ ਨਹੀਂ ਕਰ ਸਕਦਾ ਸੀ। ਆਪਣੇ ਇਸ ਕੈਦੀ ਨੂੰ ਉਹਨੇ ਕਿਹਾ, ਮੈਂ ਹੁਣੇ ਤੈਨੂੰ ਤੇਰੇ ਮਾਂ ਪਿਓ ਕੋਲ ਵਾਪਸ ਛੱਡ ਆਉਣਾ, ਉਹਨਾਂ ਨੂੰ ਬਹੁਤ ਖੁਸ਼ੀ ਹੋਏਗੀ। ਤੂੰ ਉਹਨਾਂ ਨੂੰ ਕਹਿ ਦੇਈਂ ਕਿ ਸ਼ਮੀਲ ਕੋਈ ਡਾਕੂ ਲੁਟੇਰਾ ਨਹੀਂ। ਜਦੋਂ ਮੁਰੀਦ ਦੇ ਉਤਲੇ ਸ਼ਬਦਾਂ ਦਾ ਅਨੁਵਾਦ ਕੀਤਾ ਗਿਆ ਤਾਂ ਅੰਨਾ ਨੇ ਹੈਰਾਨੀ ਨਾਲ ਸ਼ਮੀਲ ਵੱਲ ਵੇਖਿਆ। ਸਾਰਿਆਂ ਨੇ ਇਹ ਸਮਝਿਆ ਕਿ ਉਹਨੂੰ ਆਪਣੀ ਇਸ ਖੁਸ਼ਕਿਸਮਤੀ 'ਤੇ ਯਕੀਨ ਨਹੀਂ ਹੋ ਰਿਹਾ। ਉਹਨੂੰ ਦੂਜੀ ਵਾਰ ਇਹ ਕਿਹਾ ਗਿਆ, ਇਮਾਮ ਨੂੰ ਜੋ ਹੋਇਆ ਉਹਦਾ ਬਹੁਤ ਅਫਸੋਸ ਹੈ, ਬਦਲੇ 'ਚ ਕੁਛ ਵੀ ਲਏ ਬਿਨਾਂ ਤੈਨੂੰ ਮੁਕਤ ਕਰ ਰਿਹਾ। ਫਿਰ ਖੂਬਸੂਰਤ ਅੰਨਾ ਨੇ ਸ਼ਮੀਲ ਨੂੰ ਸੰਬੋਧਿਤ ਕਰਦਿਆਂ ਕਿਹਾ, ਐ ਦਾਗਿਸਤਾਨ ਦੇ ਰਹਿਨੁਮਾ, ਮੈਨੂੰ ਕੋਈ ਵੀ ਭਜਾ ਕੇ ਨਹੀਂ ਲਿਆਇਆ, ਮੈਂ ਤਾਂ ਤੇਰੀ ਕੈਦਨ ਬਣਨ ਵਾਸਤੇ ਆਪੇ ਹੀ ਇੱਥੇ ਤੁਰ ਆਈ ਹਾਂ। ਇਹ ਕਿਵੇਂ? ਕਾਹਦੇ ਲਈ? ਤਾਂ ਕਿ ਉਸ ਸੂਰਮੇ ਨੂੰ ਆਪਣੀਆਂ ਅੱਖਾਂ ਨਾਲ ਵੇਖ ਸਕਾਂ ਜਿਹਦਾ ਸਾਰਾ ਕਾਕੇਸ਼ੀਆ ਸਾਰੀ ਦੁਨੀਆ ਚਰਚਾ ਕਰਦੀ ਹੈ। ਤੇਰੇ ਮਨ 'ਚ ਜੋ ਵੀ ਆਏ ਤੂੰ ਕਰ ਸਕਦਾ, ਪਰ ਆਪਣੀ ਮਰਜ਼ੀ ਨਾਲ ਚੁਣੀ ਹੋਈ ਇਸ ਕੈਦ ਨੂੰ ਮੈਂ ਕਿਸੇ ਵੀ ਹੋਰ ਸ਼ਕਲ 'ਚ ਨਹੀਂ ਵਟਾਉਣਾ। ਮੈਂ ਇੱਥੋਂ ਕਦੇ ਨਹੀਂ ਜਾਣਾ। ਨਹੀਂ, ਤੇਰਾ ਇੱਥੋਂ ਜਾਣਾ ਹੀ ਜ਼ਿਆਦਾ ਚੰਗਾ ਹੋਏਗਾ। ਇਹ ਤੂੰ ਕਹਿੰਦਾ? ਇਹ ਸ਼ਮੀਲ ਕਹਿੰਦਾ ਪਿਆ, ਜਿਹਨੂੰ ਸਾਰੇ ਬਹਾਦਰ ਮਰਦ ਮੰਨਦੇ ਨੇ। ਇੰਜ ਅੱਲਾ ਕਹਿੰਦਾ ਪਿਆ, ਖੁਦਾ ਇੰਜ ਨਹੀਂ ਕਹਿ ਸਕਦਾ। ਮੇਰਾ ਅੱਲਾ ਅਤੇ ਤੇਰਾ ਖੁਦਾ ਵੱਖ ਵੱਖ ਬੋਲੀਆਂ ਬੋਲਦੇ ਨੇ। ਇਹ ਦਾਗਿਸਤਾਨ ਦੇ ਰਹਿਨੁਮਾ, ਅੱਜ ਤੋਂ ਮੈਂ ਤੇਰੀ ਕੈਦਨ, ਤੇਰੀ ਗੁਲਾਮ ਹਾਂ। ਅੱਜ ਤੋਂ ਤੇਰਾ ਅੱਲਾ ਹੀ ਮੇਰਾ ਖੁਦਾ ਹੋਏਗਾ। ਬਚਪਨ 'ਚ ਹੀ ਮੈਂ ਤੇਰੇ ਬਾਰੇ ਗੀਤ ਸੁਣੇ ਸਨ, ਉਹਨਾਂ 'ਚੋਂ ਇੱਕ ਮੈਨੂੰ ਯਾਦ ਰਹਿ ਗਿਆ, ਉਹਨੇ ਮੇਰੇ ਦਿਲ 'ਚ ਘਰ ਕਰ ਲਿਆ। ਆਰਮੀਨੀ ਮੁਟਿਆਰ ਅਚਾਨਕ ਕਿਸੇ ਦੀ ਵੀ ਸਮਝ 'ਚ ਨਾ ਆਉਣ ਵਾਲੀ ਭਾਸ਼ਾ 'ਚ ਇੱਕ ਪਿਆਰਾ ਜਿਹਾ ਗੀਤ ਗਾਉਣ ਲੱਗ ਪਈ। ਉੱਚੇ ਪਰਬਤਾਂ ਪਿੱਛੇ ਅਸਮਾਨ 'ਚੋਂ ਚੰਨ ਨਿਕਲ ਆਇਆ ਅਤੇ ਆਰਮਾਨੀਆਂ ਦੀ ਧੀ ਅਜੇ ਵੀ ਸ਼ਮੀਲ ਬਾਰੇ ਗੀਤ ਗਾਉਂਦੀ ਪਈ ਸੀ। ਮੁਰੀਦ ਅੰਦਰ ਆਇਆ, ਇਮਾਮ ਘੋੜੇ ਉੱਤੇ ਜੀਨ ਕੱਸਿਆ ਜਾ ਚੁੱਕਾ ਹੈ, ਮੈਂ ਇਸ ਕੁੜੀ ਨੂੰ ਲਿਜਾ ਸਕਣਾ? ਇਹਨੂੰ ਇੱਥੇ ਹੀ ਰਹਿਣ ਦੇ, ਇਹਨੂੰ ਇਹ ਗੀਤ ਅੰਤ ਤੱਕ ਗਾਉਣਾ ਪਏਗਾ, ਬੇਸ਼ੱਕ ਇਹਦੇ ਲਈ ਇਹਨੂੰ ਪੂਰੀ ਜ਼ਿੰਦਗੀ ਲਾਉਣੀ ਪਏ। ਕੁਝ ਦਿਨਾਂ ਮਗਰੋਂ ਦਾਗਿਸਤਾਨ 'ਚ ਦੱਬੀ ਆਵਾਜ਼ 'ਚ ਗੱਲਾਂ ਹੋਣ ਲੱਗ ਪਈਆਂ। ਸੜਕ ਉੱਤੇ ਜਾਂਦਿਆਂ ਇੱਕ ਆਦਮੀ ਦੂਜੇ ਦੇ ਕੰਨ 'ਚ, ਇੱਕ ਪਿੰਡ ਦੇ ਲੋਕ ਦੂਜੇ ਪਿੰਡ ਦੇ ਲੋਕਾਂ ਦੇ ਕੰਨਾਂ 'ਚ ਕਹਿੰਦੇ, ਸੁਣਿਆ ਤੂੰ ਸ਼ਮੀਲ ਨੇ ਇੱਕ ਹੋਰ ਬੀਵੀ ਲੈ ਆਉਂਦੀ ਹੈ? ਧਰਮੇਮਾਨ ਨੂੰ ਮੰਨਣ ਵਾਲੇ ਇਮਾਮ ਨੇ ਇੱਕ ਆਰਮੀਨੀ ਕੁੜੀ ਨਾਲ ਵਿਆਹ ਕਰਵਾ ਲਿਆ ਹੈ। ਇੱਕ ਕਾਫਰ ਕੁੜੀ ਹੁਣ ਇਮਾਮ ਦੀ ਪੱਗ ਧੋਂਦੀ ਹੈ, ਇਬਾਦਤ ਦੀ ਥਾਂ ਉਹਨੂੰ ਗੀਤ ਸੁਣਾਉਂਦੀ ਹੈ। ਸਾਰੇ ਦਾਗਿਸਤਾਨ 'ਚ ਕਾਨਾਫੂਸੀ ਹੋਣ ਲੱਗ ਪਈ, ਪਰ ਇਹ ਅਫਵਾਹਾਂ ਸੱਚੀਆਂ ਸਨ। ਇਮਾਮ ਨੇ ਤੀਸਰਾ ਵਿਆਹ ਕਰਵਾ ਲਿਆ ਸੀ। ਅੰਨਾ ਨੇ ਇਸਲਾਮ ਕਬੂਲ ਕਰ ਲਿਆ ਸੀ। ਸਿਰ 'ਤੇ ਪਹਾੜੀ ਢੰਗ ਨਾਲ ਦੁਪੱਟਾ ਲੈਂਦੀ ਸੀ। ਅਵਾਰ ਜਾਤੀ ਵਾਲਾ ਨਾਂ ਰੱਖ ਕੇ ਅੰਨਾ ਤੋਂ ਸ਼ਵਾਈ ਨਾਤ ਬਣ ਗਈ ਸੀ। ਇਮਾਮ ਨੂੰ ਉਹੀ ਖਾਣਾ ਸਭ ਤੋਂ ਜ਼ਿਆਦਾ ਲਜੀਜ਼ ਲੱਗਦਾ ਜਿਹੜਾ ਸ਼ਵਾਈ ਨਾਤ ਬਣਾਉਂਦੀ ਸੀ। ਉਹੀ ਬਿਸਤਰਾ ਸਭ ਤੋਂ ਜ਼ਿਆਦਾ ਨਰਮ ਲੱਗਦਾ ਸੀ ਜਿਹੜਾ ਉਹ ਵਿਛਾਉਂਦੀ ਸੀ। ਉਸੇ ਦਾ ਕਮਰਾ ਸਭ ਤੋਂ ਜ਼ਿਆਦਾ ਰੌਸ਼ਨ ਅਤੇ ਸੁਖਦਾਈ ਲੱਗਦਾ ਸੀ। ਉਸੇ ਦੀ ਬੋਲੀ ਸਭ ਤੋਂ ਜ਼ਿਆਦਾ ਪਿਆਰੀ ਲੱਗਦੀ ਸੀ। ਇਮਾਮ ਦਾ ਸਖ਼ਤ ਚਿਹਰਾ ਨਰਮ, ਸਨੇਹ ਭਰਿਆ ਅਤੇ ਦਿਆਲੂ ਹੋ ਗਿਆ ਸੀ। ਮੋਜ਼ਦੋਕ ਤੋਂ ਅਨੇਕ ਵਾਰ ਸਵਾਈ ਨਾਤ ਦੇ ਮਾਤਾ ਪਿਤਾ ਵੱਲੋਂ ਭੇਜੀ ਕਾਸਦ ਇਹ ਗੁਜ਼ਾਰਿਸ਼ ਲੈ ਕੇ ਸ਼ਮੀਲ ਕੋਲ ਆਏ ਕਿ ਉਹ ਬਦਲੇ 'ਚ ਕੋਈ ਵੀ ਕੀਮਤ ਲੈ ਕੇ ਜੋ ਉਹ ਖੁਦ ਹੀ ਤੈਅ ਕਰ ਲਵੇ ਉਹਨੂੰ ਵਾਪਸ ਘਰ ਭੇਜ ਦੇਵੇ। ਸ਼ਮੀਲ ਇਹ ਸਭ ਸ਼ਵਾਈ ਨਾਤ ਨੂੰ ਦੱਸਦਾ, ਪਰ ਉਹਦਾ ਇੱਕ ਹੀ ਜਵਾਬ ਹੁੰਦਾ, ਇਮਾਮ ਤੂੰ ਮੇਰਾ ਖਾਵੰਦ ਏ,
ਬੇਸ਼ੱਕ ਮੇਰੀ ਧੌਣ ਵੱਢ ਸੁੱਟ, ਪਰ ਮੈਂ ਘਰ ਨਹੀਂ ਜਾਵਾਂਗੀ। ਇਮਾਮ ਮੁਜ਼ਦੁਕ ਤੋਂ ਆਉਣ ਵਾਲੇ ਕਾਸਤਾਂ ਨੂੰ ਬੀਵੀ ਦਾ ਇਹੀ ਜਵਾਬ ਸੁਣਾ ਦਿੰਦਾ। ਇੱਕ ਵਾਰ ਸ਼ਵਾਈਨਾਥ ਦਾ ਸਕਾ ਭਰਾ ਇਮਾਮ ਕੋਲ ਆਇਆ। ਇਮਾਮ ਨੇ ਉਹਦਾ ਪਿਆਰ ਭਰਿਆ ਸਤਿਕਾਰ ਕੀਤਾ, ਉਹਨੂੰ ਸ਼ਵਾਈਨਾਥ ਨਾਲ ਮਿਲਣ ਅਤੇ ਗੱਲਬਾਤ ਕਰਨ ਦੀ ਇਜਾਜ਼ਤ ਦੇ ਦਿੱਤੀ। ਭੈਣ ਭਰਾ 2 ਘੰਟਿਆਂ ਤੱਕ ਇਕਾਂਤ ਵਿੱਚ ਰਹੇ। ਭਰਾ ਨੇ ਭੈਣ ਕੋਲ ਪਿਤਾ ਦੇ ਦੁੱਖ ਅਤੇ ਮਾਂ ਦੇ ਹੰਝੂਆਂ ਦੀ ਚਰਚਾ ਕੀਤੀ। ਇਹ ਕਿਹਾ ਕਿ ਘਰ ਜਾ ਕੇ ਉਹਦੀ ਜ਼ਿੰਦਗੀ ਕਿੰਨੀ ਖੁਸ਼ੀਆਂ ਭਰੀ ਹੋਏਗੀ। ਉਸ ਬਦਕਿਸਮਤ ਜਵਾਨ ਵਰ ਦਾ ਜ਼ਿਕਰ ਕੀਤਾ ਜਿਹੜਾ ਅਜੇ ਤੱਕ ਉਹਨੂੰ ਮੁਹੱਬਤ ਕਰਦਾ ਸੀ। ਕੋਈ ਫਾਇਦਾ ਨਾ ਹੋਇਆ। ਸ਼ਵਾਈਨਾਥ ਨੇ ਇਨਕਾਰ ਕਰ ਦਿੱਤਾ। ਭਰਾ ਆਪਣਾ ਜਿਹਾ ਮੂੰਹ ਲੈ ਕੇ ਵਾਪਸ ਚਲਾ ਗਿਆ। ਇਮਾਮ ਦੀ ਪਹਿਲੀ ਬੀਵੀ ਪਾਤੀਮਾਤ ਨੇ ਚੰਗਾ ਜਿਹਾ ਮੌਕਾ ਵੇਖ ਖਾ ਕੇ ਸ਼ਾਮਿਲ ਨੂੰ ਕਿਹਾ, ਇਮਾਮ ਚਾਰੇ ਪਾਸੇ ਲਹੂ ਡੁੱਲਦਾ ਪਿਆ ਹੈ, ਲੋਕ ਮਰਦੇ ਪਏ ਨੇ, ਤੂੰ ਇਬਾਦਤ ਵਾਂਗੂ ਸ਼ਵਾਈਨਾਥ ਦੇ ਗਾਣੇ ਕਿਵੇਂ ਸੁਣ ਸਕਣਾ? ਤੂੰ ਤਾਂ ਦਾਗਿਸਤਾਨ 'ਚ ਗਾਉਣ ਦੀ ਮਨਾਹੀ ਕਰ ਦਿੱਤੀ ਹੈ, ਤੂੰ ਤਾਂ ਆਪਣੀ ਮਾਂ ਦੇ ਗਾਣੇ ਤੋਂ ਵੀ ਇਨਕਾਰ ਕਰ ਦਿੱਤਾ ਸੀ। ਪਾਤੀਮਾਤ, ਇਮਾਮ ਨੇ ਜਵਾਬ ਦਿੱਤਾ, ਸ਼ਵਾਈਨਾਥ ਉਹ ਗੀਤ ਗਾਉਂਦੀ ਹੈ ਜਿਹੜਾ ਸਾਡੇ ਦੁਸ਼ਮਣ ਸਾਡੇ ਬਾਰੇ ਗਾਉਂਦੇ ਨੇ। ਜੇ ਮੈਂ ਹੰਝੂਆਂ ਭਰੇ ਗੀਤਾਂ ਦੇ ਪ੍ਰਚਾਰ ਦੀ ਇਜਾਜ਼ਤ ਦੇ ਦਿੰਦਾ ਤਾਂ ਉਹ ਦੁਸ਼ਮਣ ਤੱਕ ਪਹੁੰਚ ਜਾਂਦੇ ਅਤੇ ਦੁਸ਼ਮਣ ਸਾਡੇ ਬਾਰੇ ਦੂਸਰੇ ਹੀ ਢੰਗ ਨਾਲ ਸੋਚਣ ਲੱਗ ਪੈਂਦਾ। ਉਸ ਵੇਲੇ ਮੈਨੂੰ ਉਹਨਾਂ ਮਾਵਾਂ ਨਾਲ ਅੱਖਾਂ ਮਿਲਾਉਂਦਿਆਂ ਹੋਇਆਂ ਸ਼ਰਮ ਆਉਣੀ ਸੀ ਜਿਨ੍ਹਾਂ ਦੇ ਪੁੱਤਰ ਮੇਰੇ ਨਾਲ ਜੰਗ 'ਚ ਜਾ ਕੇ ਜੂਝ ਮਰੇ ਹਨ। ਪਰ ਦੁਸ਼ਮਣ ਸਾਡੇ ਬਾਰੇ ਬੇਸ਼ੱਕ ਗਾਣੇ ਗਾਉਂਦੇ ਰਹਿਣ, ਮੈਂ ਖੁਸ਼ੀ ਨਾਲ ਉਹਨਾਂ ਨੂੰ ਸੁਣਾਂਗਾ। ਉਹਨਾਂ ਨੂੰ ਸੁਣਨ ਵਾਸਤੇ ਦੂਸਰਿਆਂ ਨੂੰ ਵੀ ਆਪਣੇ ਕੋਲ ਬੁਲਾ ਲਵਾਂਗਾ। ਪਾਤੀਮਾਤ ਦੇ ਦੁੱਖ ਦਾ ਕਾਰਨ ਇਹ ਨਹੀਂ ਕਿ ਇਮਾਮ ਜਵਾਨ ਬੀਵੀ ਦੇ ਗਾਣੇ ਸੁਣਦਾ ਸੀ, ਸਗੋਂ ਇਹ ਸੀ ਕਿ ਆਪਣੀਆਂ ਪਹਿਲੀਆਂ ਦੋਹਾਂ ਬੀਵੀਆਂ ਨੂੰ ਉਹ ਪਹਿਲਾਂ ਵਾਂਗ ਆਪਣੇ ਦੁੱਖ ਸੁੱਖ ਦਾ ਭਾਈਵਾਲ ਨਹੀਂ ਬਣਾਉਂਦਾ ਸੀ। ਛੇਤੀ ਹੇਠਲੀ ਘਟਨਾ ਵਾਪਰ ਗਈ। ਇੱਕ ਵਾਰ ਇਮਾਮ ਨੂੰ ਇਹ ਇਤਲਾਹ ਦਿੱਤੀ ਗਈ ਕਿ ਰੂਸ ਦਾ ਗੋਰਾ ਜ਼ਾਰ ਉਹਦੇ ਪੁੱਤਰ ਜਮਾਲੂਦੀਨ ਨੂੰ, ਜਿਹੜਾ ਉਸ ਵੇਲੇ ਪੀਟਰਸਬਰਗ ਦੇ ਫੌਜੀ ਸਕੂਲ 'ਚ ਤਾਲੀਮ ਹਾਸਲ ਕਰ ਰਿਹਾ ਸੀ, ਸ਼ਵਾਈਨਾਥ ਦੇ ਬਦਲੇ ਮੋੜਨ ਨੂੰ ਤਿਆਰ ਹੈ। ਇਉਂ ਕਰਨਾ ਤਾਂ ਬੜਾ ਮੁਸ਼ਕਲ ਸੀ। ਇਮਾਮ ਨੇ ਇਨਕਾਰ ਕਰ ਦਿੱਤਾ। ਇਸ ਤਰ੍ਹਾਂ ਦੀ ਸੰਭਾਵਨਾ ਦੇ ਬਾਰੇ ਸ਼ਾਮਿਲ ਨੇ ਕਿਸੇ ਨੂੰ ਨਹੀਂ ਦੱਸਿਆ, ਪਰ ਇਹ ਖਬਰ ਕਿਸੇ ਤਰ੍ਹਾਂ ਪਾਤੀਮਾਤ ਕੋਲ ਪਹੁੰਚ ਗਈ। ਇੱਕ ਦਿਨ ਉਹ ਆਪਣੇ ਜਵਾਨ ਸੌਕਣ ਕੋਲ ਗਈ। ਸ਼ਵਾਈਨਾਥ, ਮੈਨੂੰ ਇਹ ਬਚਨ ਦੇਣੀ ਹੈ ਭਈ ਅੱਲਾਹ ਦੇ ਸਿਵਾਏ ਸਾਡੀ ਗੱਲਬਾਤ ਦਾ ਹੋਰ ਕਿਸੇ ਨੂੰ ਪਤਾ ਨਹੀਂ ਲੱਗੇਗਾ। ਬਚਨ ਦੇਣੀ ਆ, ਤੈਨੂੰ ਮੇਰੇ ਤੋਂ ਤਾਂ ਕਿਤੇ ਜ਼ਿਆਦਾ ਪਤਾ ਹੈ ਵੀ ਪਿਛਲੇ ਕੁਝ ਚਿਰ ਤੋਂ ਸ਼ਾਮਿਲ ਨੂੰ ਨੀਂਦ ਨਹੀਂ ਆਉਂਦੀ, ਬਹੁਤ ਪਰੇਸ਼ਾਨ ਅਤੇ ਦੁਖੀ ਰਹਿੰਦਾ। ਹਾਂ ਪਾਤੀਮਾਤ, ਮੈਂ ਵੇਖਣੀ ਪਈ ਹਾਂ। ਤੈਨੂੰ ਪਤਾ ਇਸ ਤਰ੍ਹਾਂ ਕਿਉਂ ਹੁੰਦਾ? ਮੈਨੂੰ ਨਹੀਂ ਪਤਾ। ਮੈਨੂੰ ਪਤਾ ਜੇ ਤੂੰ ਚਾਹੇ ਤਾਂ ਇਹਦਾ ਇਲਾਜ ਕਰ ਸਕਨੀ ਹੈ, ਤਾਂ ਤੂੰ ਮੈਨੂੰ ਦੱਸ ਉਹ ਇਲਾਜ, ਮਿਹਰਬਾਨੀ ਕਰਕੇ ਦੱਸ। ਤੂੰ ਮੇਰੇ ਅਤੇ ਸ਼ਾਮਿਲ ਦੇ ਪੁੱਤਰ ਜਮਾਲੂਦੀਨ ਬਾਰੇ ਤਾਂ ਸੁਣਿਆ ਹੀ ਹੋਣਾ। ਆਖੋ, ਸੁਣਿਆ ਹੋਇਆ। ਉਹਦਾ ਇੱਥੇ ਵਾਪਸ ਆਉਣਾ ਤੇਰੇ 'ਤੇ ਨਿਰਭਰ ਕਰਦਾ। ਤੂੰ ਆਪਣੀ ਮਾਂ ਨੂੰ ਯਾਦ ਕਰਦੀ ਰਹਿੰਦੀ ਹੈ। ਮੈਂ ਵੀ ਮਾਂ ਹਾਂ। ਮੈਂ 10 ਸਾਲਾਂ ਤੋਂ ਆਪਣੇ ਪੁੱਤਰ ਨੂੰ ਨਹੀਂ ਵੇਖਿਆ। ਮਦਦ ਕਰ, ਮੇਰੀ ਖਾਤਰ ਨਹੀਂ, ਸ਼ਾਮਿਲ ਦੀ ਖਾਤਰ ਹੀ ਇਉਂ ਕਰ। ਸ਼ਾਮਿਲ ਦੀ ਖਾਤਰ ਮੈਂ ਸਭ ਕੁਝ ਕਰਨ ਨੂੰ ਤਿਆਰ ਹਾਂ, ਪਰ ਕਿਵੇਂ ਮਦਦ ਕਰਾਂ? ਜੇ ਤੂੰ ਆਪਣੇ ਮਾਂ ਪਿਓ ਕੋਲ ਵਾਪਸ ਚਲੀ ਜਾਏ ਤਾਂ ਜ਼ਾਰ ਸਾਨੂੰ ਸਾਡਾ ਪੁੱਤਰ ਵਾਪਸ ਮੋੜ ਦੇਵੇਗਾ। ਮੈਨੂੰ ਮੇਰਾ ਪੁੱਤਰ ਮੋੜ ਦੇ, ਉਹਦੇ ਲਈ ਅੱਲਾਹ ਤੈਨੂੰ ਜੰਨਤ ਵਿੱਚ ਥਾਂ ਦੇਵੇਗਾ। ਮੈਂ ਤੇਰੀ ਮਿੰਨਤ ਕਰਨੀ ਆ। ਸ਼ਵਾਈਨਾਥ ਦੀਆਂ ਅੱਖਾਂ 'ਚ ਹੰਝੂ ਚਮਕ ਉੱਠੇ। ਸਭ ਕੁਝ ਕਰਾਂਗੀ ਪਾਤੀਮਾਤ, ਸਭ ਕੁਝ ਕਰਾਂਗੀ, ਉਹਨੇ ਕਿਹਾ ਅਤੇ ਚਲੀ ਗਈ। ਆਪਣੇ ਕਮਰੇ 'ਚ ਜਾ ਕੇ ਉਹ ਕਾਲੀਨ 'ਤੇ ਡਿੱਗ ਪਈ। ਪਹਿਲਾਂ ਤਾਂ ਕਾਫ਼ੀ ਦੇਰ ਰੋਂਦੀ ਰਹੀ, ਫਿਰ ਦਰਦ ਭਰਿਆ ਗੀਤ ਗਾਉਣ ਲੱਗ ਪਈ। ਸ਼ਾਮਿਲ ਘਰ ਆਇਆ। ਕੀ ਗੱਲ ਹੈ ਸ਼ਵਾਤੀਨਾਥ? ਇਮਾਮ, ਮੈਨੂੰ ਮੇਰੇ ਮਾਂ ਪਿਓ ਕੋਲ ਜਾਣ ਦੀ ਇਜਾਜ਼ਤ ਦੇ ਦਿਓ। ਇਹ ਤੂੰ ਕੀ ਕਹਿੰਦੀ ਹੈ? ਮੈਨੂੰ ਉਹਨਾਂ ਕੋਲ ਵਾਪਸ ਜਾਣਾ ਹੀ ਚਾਹੀਦਾ। ਕਾਹਦੇ ਲਈ? ਕੀ ਗੱਲ ਕਰਨੀ ਪਈ ਹੈ ਤੂੰ? ਤੂੰ ਆਪੇ ਤਾਂ ਇਨਕਾਰ ਕੀਤਾ ਸੀ, ਹੁਣ ਮੈਂ ਤੈਨੂੰ ਇਹਦੀ ਇਜਾਜ਼ਤ ਨਹੀਂ ਦੇ ਸਕਦਾ। ਸ਼ਾਮਿਲ, ਮੈਨੂੰ ਮੇਰੇ ਘਰ ਭੇਜ ਦਿਓ, ਹੋਰ ਕੋਈ ਚਾਰਾ ਨਹੀਂ। ਲੱਗਦਾ ਤੂੰ ਬਿਮਾਰ ਹੈ। ਮੈਂ ਚਾਹੁੰਦੀ ਹਾਂ ਵੀ ਤੂੰ ਜਮਾਲੂਦੀਨ ਨੂੰ ਮਿਲ ਸਕੇ। ਅੱਛਾ, ਤਾਂ ਇਹ ਮਾਮਲਾ ਹੈ, ਤੂੰ ਕਿਤੇ ਨਹੀਂ ਜਾਏਂਗੀ। ਸ਼ਵਾਈਨਾਥ, ਜੇ ਮੈਂ ਉਹਨੂੰ ਤੇਰੇ ਬਦਲੇ ਹੀ ਹਾਸਲ ਕਰ ਸਕਣਾ ਤਾਂ ਮੈਂ ਹਮੇਸ਼ਾ ਲਈ ਉਹਦੇ ਤੋਂ ਬਿਨਾਂ ਰਹਿਣਾ ਬਿਹਤਰ ਸਮਝਾਂਗਾ। ਜੇ ਉਹ ਮੇਰਾ ਪੁੱਤਰ ਹੈ ਤਾਂ ਆਪੇ ਹੀ ਆਪਣੀ ਮਾਂ ਆਪਣੇ ਵਤਨ ਤੱਕ ਪਹੁੰਚਣ ਦਾ ਰਾਹ ਲੱਭ ਲਏਗਾ। ਮੈਂ ਤੇਰੇ ਬਣਾਏ ਰਾਹ ਉੱਤੇ ਆਪਣੇ ਪੁੱਤਰ ਦੇ ਕੋਲ ਨਹੀਂ ਜਾਵਾਂਗਾ। ਮੈਂ ਉਹਦੇ ਕੋਲ ਪਹੁੰਚਣ ਦਾ ਅਜਿਹਾ ਰਾਹ ਲੱਭਾਂਗਾ ਜਿਹੜਾ ਮੇਰੀ ਅਤੇ ਉਹਦੀ ਸ਼ਾਨ ਦੇ ਲਾਇਕ ਹੋਏਗਾ। ਜ਼ਿਆਦਾ ਚੰਗਾ ਹੀ ਹੋਏਗਾ ਵੀ ਤੂੰ ਮੇਰਾ ਘੋੜਾ ਲੈ ਆ। ਸ਼ਵਾਈਨਾਥ ਫਾਟਕ ਤੋਂ ਇਮਾਮ ਦਾ ਘੋੜਾ ਲੈ ਆਈ। ਉਹਨੇ ਕਿੱਲੀ ਤੋਂ ਚਾਬੁਕ ਲਾ ਕੇ ਉਹਨੂੰ ਦੇ ਦਿੱਤਾ। ਸ਼ਾਮਿਲ ਦੀਆਂ ਸਾਰੀਆਂ ਮੁਹਿੰਮਾਂ ਦੌਰਾਨ ਉਹ ਚਾਹੇ ਦਾਗਿਸਤਾਨ,
ਪੀਟਰਸਬਰਗ, ਕਾਲੂਗਾ ਜਾਂ ਅਰਬ ਧਰਤੀ ਨਾਲ ਸੰਬੰਧਿਤ ਸਨ। ਉਹਦੀ ਬੀਵੀ ਸ਼ਵਾਈਨਾਥ ਇਮਾਮ ਦੀ ਜ਼ਿੰਦਗੀ ਦੀ ਆਖਰੀ ਘੜੀ ਤੱਕ ਸਦਾ ਉਹਦੇ ਨਾਲ ਰਹੀ। ਅੱਜ ਵੀ ਸਾਡੇ ਜ਼ਮਾਨੇ ਵਿੱਚ ਵੀ ਇਸ ਅਦਭੁਤ ਔਰਤ ਬਾਰੇ ਕਥਾ ਕਹਾਣੀਆਂ ਸੁਣਾਈਆਂ ਜਾਂਦੀਆਂ ਹਨ। ਆਖਰ ਤਾਂ ਉਹਨੇ ਇਹਦੇ ਵਿੱਚ ਵੀ ਉਹਦੀ ਮਦਦ ਕੀਤੀ ਕਿ ਇਮਾਮ ਦਾ ਬੇਟਾ ਜਮਾਲੂਦੀਨ ਉਹਦੇ ਕੋਲ ਮੁੜ ਆਇਆ। ਪਰ ਇਹ ਇੱਕ ਵੱਖਰੀ ਕਹਾਣੀ ਹੈ। ਧੰਨਵਾਦ।